पहला तो मैं धन्नवाद करूंगा श्रीनिवास साहब का, जिन्हों के उदम सदका भाई मनजीत सिंह जी साडे रूबरू हुए ते बड़ी उन्होंने चिंतावां जाहिर कीतियां कि किस तरह जिहड़ी पंजाब दी जिहड़ी पंजाब दी होंद नूं इस वक्त खतरा जिहड़ी साडी सभ्यता उहदे ते बहुत वड्डा खतरा मंडरा रहा है ते इहनूं ठल पाउण दी बहुत ज़्यादा वड्डी जरूरत है। ये ठंड किदा पैनी है जिस वेले आपां गुरबाणी तो सीध लैके और अपने जी है एग्रीकल्चर है वो तरह तो जिस तरह गल की गई है कि जो इको सिस्टम है वह सारे का सारा मन के बिगड़ गया, इकोलॉजी जी इम्बैलेंस हो गया। ये इम्बैलेंस जो कई कारण है, जिस तरह जो पहला कारण है वो यही है कि जो आप देखते हैं कि किसी भी खिते की बनस्पति के जीव जंतु किदा दे होन ये कुदरत नूं हक है। जिस वेले जिहड़ा मनुख आ अपनी अकल दे नाल उहदे सिरजे हुए निजाम दे विच दखल दिंदा तां उस खित्ते नूं बहुत सारियां मुश्किलां दा सामना करना पैंदा। जिस तरह सरदार मनजीत सिंह होरां ने गल कीती है कि फूड सिक्योरिटी नूं मद्देनज़र रखदे हुए इत्थे इक उह मॉडल दित्ता गया खेती का जिहड़ा कि साडे खित्ते लई बिल्कुल घातक सीगा, ते उहदा जिहड़े घातक नतीजे आ उह साडे सारिआं दे सामणे आ। जिहड़ा मॉडल दिता गया उहदे नाल किसानी जिहड़ी आ उह नगार वल नूं गई है, साडा जिहड़ा वातावरण आ उहदे विच बहुत वड्डा नगार आया, साडी जिहड़ी धरती माता जिहड़ी उहदी उपजाऊ शक्ति आ उहदे विच बहुत वड्डा नगार आया, साडा जिहड़ा पाणी आ उह दूषित हो गया, ते जिहड़ी हैगी आ साडी हवा मिट्टी पाणी यानी कि सारा कुछ दूषित होया। जेकर आपां इहनूं हल करना तां इह बहुत जरूरी है कि आपां जिहड़ियां साडे खित्ते दीआं फसलां असीं उन्हां दी काश्तकारी वल नूं ध्यान केंद्रित करिए, ते जंगल दे सिधांत जिस तरह कंसैप्ट ऑफ प्रो बायोडावर्सिटी उहनूं अपने खित्ते दे विच लागू करिए, ते जिहड़ा जिहड़ा साडा जिहड़ा जिहड़ा केस पंजाब दे विच परा मॉडल है खेती दा उहनूं आपां लांभे करिए, ते इस खित्ते दे विच हंडन सार पंजाब केंद्रित मॉडल दी जिहड़ी हैगी आ उहदी शुरुआत करिए, ते वो हो भी चुकी है। जिस तरह डॉक्टर वशिष्ठ जी ने गल की है हवा मुक्त नमी युक्त पानी मुक्त झोने की बिजाई की लेबर मुक्त भी ना ते ये सारा कुछ जो डिवेलपमेंट हुई है वो यानी कि जोड़े है कुदरत असूल झोने पैदा करने मद्देनजर रख के ये सारा कुछ किया गया। जिस वक्त असी जे कुदरत असूल आ किसी भी बनस्पति जीवन नूं डिवेलप करन दे उन्हां ध्यान में रख के जिस वेले आपां जिहड़ा लागू करते हैं अपनी खेती दे विच कह लईए काश्तकारी दे विच तां उहदे विच बाकमाल जिहड़े नतीजे मिलते हैं। जिस तरह डॉक्टर साहब ने गल की है कि जिहड़ी पानी की बचत आ ESR दे विच ESR दी जिहड़ी फुल फॉर्म है एनरोबिक सीडिंग ऑफ राइस हवा मुक्त नमी युक्त पानी मुक्त लेबर मुक्त झोने की बिजाई। हुण जिहड़ा हवा मुक्त गेहूं आ क्योंकि जिहड़े झोने की पौधे की जिहड़ी मुढ़ली जरूरत है उहदी जिहड़ी हैगी आ लोड़ आ उह आ हवा मुक्ति। जिहड़ा आपां कद्दू करदे आ मेन मकसद की है कि आपां अपने खेत नूं हवा मुक्त करना हुंदा है, ते जिस वक्त आपां पानी भर दिंदे आ उहदे विच आपां उह माहौल क्रिएट कर दिंदे आ जिहड़े झोने के पौधे की मुढ़ली जरूरत नहीं करदा। दूजे पासे आपां देखदे आ कि जदों आपां जीवन की गल करदे आ जीवन नूं आपां तिन्नां हिस्सों च बंटदे आ बनस्पति जगत पशु जगत ते सूखम प्राणी जगत। जिहड़ा जीवन आ इह सारे दा सारा पंज भौतिक है पंजां तत्तां दा बणिआ ते इक दूजे उत्ते डिपेंडेंट है। पाणी दी लोड़ नूं मुख रख के जीवन दो हिस्सों च बंड होया बनस्पति जगत पशु जगत। जिहड़ा बनस्पति जगत है इक जगह खड़ा ते जिहड़ा पशु जगत है उहनूं क्रिएटर ने मोबिलिटी दित्ती है थां बदलने दी योग्यता। जिस वेले आपां नूं इह गल समझ लग गई कि बनस्पति जगत इक जगह खड़ा क्यों ते जिहड़ा पशु जगत है उन्होंने क्रिएटर ने मोबिलिटी क्यों दिती है तो अपने बहुत सारे मसले हल होंगे। जिहड़ा पशु जगत है उन्होंने क्रिएटर ने या परमात्मा ने मोबिलिटी इस करके दिती है क्योंकि उन्होंने लोड़ आ पानी की, जिथे पानी का सोमा होगा छप्पड़ दरिया नदी झील च उत्थे जाके अपनी लोड़ पूरी कर लेगा। जिहड़ा बनस्पति जगत है वह एक जगह खड़ा उन्होंने एक जगह खड़ा क्यों किया क्योंकि उन्होंने पानी की लोड़ ही नहीं, उन्होंने लोड़ कहती है नमी की सलाबे की मॉइस्चर की वह कि पूरी होंगी है
रोज तिगड़ पैंदी है, यानी कि परमात्मा अपनी बनस्पति नूं रोज पानी लाउंदा। जे उहना गल नहीं बणदी तां मीह पैंदा, जे मीह नाल गल नहीं बणदी आपां पानी लाउणा, आपां पानी किदां लाउणा इह आपां नूं पता होना चाहीदा। हुण आपां गल करदे सीगे झोने दी, जिहड़ा झोना है उह वी बनस्पति है, इक जगह खड़ा उहनूं वी इन्नी ज्यादा पानी की जरूरत नहीं। कदी जरूरत है? नमी की, सलाबे की, मॉइस्चर की। अच्छा, ये आपां पूरी किदां करनी है? दूजे पासे आपां होर भी यानी कि एक नुक्ते उत्ते विचार करनी बनती है, वह भी विचार करते हैं कि जिस वेले आपां गल करते हैं डिस्पर्सल ऑफ सीड की, यानी कि जिहड़ी हैगी बनस्पति उहदा पसार किदां हुंदा, वह हुंदा हैगा थ्रू सीड, यानी कि जिहड़ा सीड आ उहदी डिस्पर्सल है। बट डिस्पर्सल ऑफ सीडलिंग कितें नहीं है नेचर दे विच, सिर्फ यानी कि मनुख वो करदा ते दूजा कोई तरीका नहीं हैगा। जिहड़ी हैगी डिस्पर्सल ऑफ सीड आ उहदे विच यानी कि बहुत सारियां जिद्दां हवा भी, पानी भी, बाकी पंछी भी, यानी कि सारे योगदान पाउंदे आ। जिहड़ा हैगी है सीडलिंग आ ਉਹ ਇੱਕ ਕਿਸਮ ਦਾ ਅਨਨੈਚੁਰਲ ਫਨੋਮਨਾ। ਜਿਸ ਵੇਲੇ ਆਪਾਂ ਜਿਹੜੀ ਪਨੀਰੀ ਪੱਟ ਕੇ ਲਾਉਣੀ ਆ ਉਹ ਗੈਰ ਕੁਦਰਤੀ ਵਰਤਾਰਾ, ਕਿਉਂਕਿ ਜਿਸ ਵਕਤ ਆਪਾਂ ਪਨੀਰੀ ਨੂੰ ਪੜਦੇ ਹਾਂ ਕਿਉਂ ਜਿਹੜੇ ਉਹਨੂੰ ਆਪਾਂ ਕੀ ਕਰਦੇ ਹਾਂ ਉਸ ਬਨਸਪਤੀ ਨੂੰ ਜਾਂ ਉਸ ਪੌਦੇ ਨੂੰ ਉਹਦੇ ਮੂਲ ਦੇ ਨਾਲ ਉਖਾੜਦੇ ਹਾਂ। ਜਿਸ ਵੇਲੇ ਉਹ ਆਪਣੇ ਮੂਲ ਦੇ ਨਾਲ ਕਿਸੇ 'ਚ ਵੀ ਆਪਾਂ ਜੀਵਨ ਨੂੰ ਉਖਾੜ ਦਿੰਦੇ ਹਾਂ ਤਾਂ ਕੀ ਹੁੰਦਾ ਕਿ ਉਹਦੀ ਮੌਤ ਹੁੰਦੀ ਹੈ ਨਾ। ਅਤੇ ਜਿਹੜਾ ਹੈਗਾ ਪਨੀਰੀ ਪੱਟ ਕੇ ਲਾਉਣਾ ਅਤੇ ਜਿਹੜਾ ਸਿੱਧੀ ਬੀ ਬਿਜਾਈ ਕਰਨਾ ਉਹਦੇ ਵਿੱਚ ਬਹੁਤ ਜ਼ਿਆਦਾ ਫਰਕ ਪੈਂਦਾ, ਕੁਆਲਿਟੀ ਵਾਈਜ਼ ਵੀ ਔਰ ਕੁਆਂਟਿਟੀ ਵਾਈਜ਼ ਵੀ। ਜਿਹੜੀ ਕੁਆਲਿਟੀ ਵੀ ਵਧੀਆ ਹੁੰਦੀ ਹੈ ਸਿੱਧੀ ਬਿਜਾਈ ਦੀ, ਚਾਹੇ ਕੋਈ ਵੀ ਆਪਾਂ ਕਰ ਲਈਏ, ਔਰ ਜਿਹੜੀ ਉਹਦੀ ਕੁਆਲਿਟੀ ਹੈ ਉਹ ਵੀ ਵਧੀਆ ਹੁੰਦੀ ਹੈ। ਹੁਣ ਜੇ ਆਪਾਂ ਝੋਨੇ ਦੀ ਖੇਤੀ ਦਾ ਕੁਦਰਤੀਕਰਨ ਕਰਨਾ, ਨੈਚੁਰਲਾਈਜੇਸ਼ਨ ਆਫ ਪੈਡੀ ਕਲਟੀਵੇਸ਼ਨ, ਅਸੀਂ ਜਿਹੜਾ ਕੰਮ ਕਰ ਰਹੇ ਹਾਂ ਉਹ ਕਰ ਰਹੇ ਹੈਗੇ ਹਾਂ ਨੈਚੁਰਲਾਈਜੇਸ਼ਨ ਆਫ ਐਗਰੀਕਲਚਰ। ਪਰ ਜਿਸ ਵੇਲੇ ਆਪਾਂ ਝੋਨੇ ਦੇ ਖੇਤੀ ਦੀ ਨੈਚੁਰਲਾਈਜੇਸ਼ਨ ਦੀ ਗੱਲ ਕਰਦੇ ਹਾਂ ਤਾਂ ਫਿਰ ਆਪਾਂ ਨੂੰ ਕੀ ਕਰਨਾ ਪਊਗਾ, ਜੋ ਨੇਚਰ ਦੇ ਅਸੂਲ ਨੇ, ਕੁਦਰਤ ਦੇ ਅਸੂਲ ਆ ਝੋਨੇ ਨੂੰ ਪੈਦਾ ਕਰਨ ਦੇ, ਆਪਾਂ ਨੂੰ ਉਹਨਾਂ 'ਤੇ ਪਹਿਰਾ ਦੇਣਾ ਪਊਗਾ। ਉਹ ਕੀ ਆ ਕਿ ਜਿਹੜਾ ਕੁਦਰਤ ਵਿੱਚ ਆ ਉਹ ਸਿਰਫ ਬੀਜ ਤੋਂ ਹੀ ਪੈਦਾ ਹੁੰਦੀ ਹੈ, ਜਿਹੜੀ ਬਨਸਪਤੀ ਪੈਦਾ ਹੁੰਦੀ ਹੈ ਜਿੱਥੇ ਬੀਜ ਡਿੱਪਿਆ ਉੱਥੇ ਯਾਨੀ ਕਿ ਜਿਹੜਾ ਹੈਗਾ ਉਹਨੇ ਜੀਵਨ ਕਾਲ ਆਪਣਾ ਪੂਰਾ ਕਰਨਾ ਪੌਦੇ ਨੇ, ਅਤੇ ਜੀਵਨ ਕਾਲ ਪੂਰਾ ਕਰਨ ਤੋਂ ਬਾਅਦ ਉੱਥੇ ਯਾਨੀ ਕਿ ਉਹਨੇ ਸਮਾ ਜਾਣਾ। ਅਤੇ ਆਪਾਂ ਕਰਨਾ ਕੀ ਹੈ, ਇੱਕ ਤਾਂ ਝੋਨੇ ਦੇ ਪੌਦੇ ਦੀ ਮੁੱਢਲੀ ਜ਼ਰੂਰਤ, ਦੂਜੀ ਬਨਸਪਤੀ, ਕਿਉਂ ਝੋਨਾ ਬਨਸਪਤੀ ਹੈ ਇੱਕ ਜਗ੍ਹਾ ਖੜਾ, ਇੱਕ ਬਨਸਪਤੀ ਦੀ ਜਿਹੜੀ ਉਹ ਜ਼ਰੂਰਤ ਪੂਰੀ ਕਰਨੀ ਹੈ। ਜੇਕਰ ਆਪਾਂ ਯਾਨੀ ਕਿ ਜਿਹੜੀ ਇਹ ਇਸ ਪਾਸੇ ਵੀ ਇਸ ਵੇਲੇ ਚੱਲਣਾ ਅਤੇ ਆਪਾਂ ਜਿਹੜੀ ਝੋਨੇ ਦੇ ਪੌਦੇ ਦੀ ਅਤੇ ਬਨਸਪਤੀ ਦੀ ਜ਼ਰੂਰਤ ਪੂਰੀ ਕਰਨੀ ਹੈ, ਅਤੇ ਆਪਾਂ ਨੂੰ ਕੀ ਕਰਨਾ ਪਊਗਾ, ਆਪਣੇ ਖੇਤ ਦੇ ਵਿੱਚ ਨਮੀ ਦੀ ਜ਼ਰੂਰਤ ਹੈ, ਆਪਾਂ ਰੌਣੀ ਕਰਨੀ ਹੈ। ਰੌਣੀ ਕਰਨ ਤੋਂ ਬਾਅਦ ਆਪਾਂ ਕੀ ਕਰਨਾ ਹੈਗਾ, ਜ਼ਮੀਨ ਨੂੰ ਆਪਣੀ ਪ੍ਰੈਸ ਕਰਨਾ, ਕਿਉਂਕਿ ਜਿਹੜੇ ਝੋਨੇ ਦੇ ਪੌਦੇ ਦੀ ਮੁੱਢਲੀ ਜ਼ਰੂਰਤ ਕੀ ਆ, ਹਵਾ ਮੁਕਤ ਵਾਤਾਵਰਨ। ਅਤੇ ਜਿਸ ਵੇਲੇ ਆਪਾਂ ਕੱਦੂ ਕਰਕੇ ਪਨੀਰੀ ਲਾਉਂਦੇ ਹਾਂ ਤਾਂ ਉਹਨੂੰ ਕੀ ਉਹ ਮਾਹੌਲ ਮਿਲਦਾ, ਕਿਉਂਕਿ ਜਿੱਥੇ ਆਪਾਂ ਪਾਣੀ ਖੜਾ ਕਰਤਾ ਉੱਥੇ ਹਵਾ ਬਾਹਰ ਜਾਣੀ ਹੈ, ਅਤੇ ਇਸ ਕਰਕੇ ਆਪਾਂ ਜਿਹੜੀ ਪਨੀਰੀ ਲਾਉਂਦੇ ਹਾਂ ਵਧੀਆ ਚੱਲਦੀ ਹੈ। ਇਸ ਤਰ੍ਹਾਂ ਜਿਹੜਾ ਵੱਟਾਂ ਵਾਲਾ ਝੋਨਾ ਹੈ ਉਹ ਵੀ ਯਾਨੀ ਕਿ ਉਹਦੀ ਜਿਹੜੀ ਵੱਟਾਂ ਦੀ ਸਾਈਡਾਂ 'ਤੇ ਜਿੱਥੇ ਜਾਣੀ ਪਾਣੀ ਖੜਾ ਰਹਿੰਦਾ, ਜਿੱਥੇ ਪਾਣੀ ਖੜਾ ਹੋਵੇਗਾ ਉੱਥੇ ਹਵਾ ਬਾਹਰ ਜਾਣੀ, ਤਾਂ ਉਹ ਵੀ ਇਸ ਕਰਕੇ ਯਾਨੀ ਕਿ ਵਧੀਆ ਚੱਲਦੀ ਹੈ। ਐਟ ਦੀ ਟੋਪ ਆਫ ਦੀ ਬੱਟ ਉੱਥੇ ਜਿਹੜੇ ਹੈਗਾ ਜਿਹੜਾ ਹੈਗਾ ਝੋਨਾ ਜਿਹੜਾ ਉਹਦੀ ਪਨੀਰੀ ਨਹੀਂ ਚੱਲ ਸਕਦੀ ਹੈਗੀ, ਸਾਈਡਾਂ 'ਤੇ ਚੱਲੋਗੇ, ਇਸ ਕਰਕੇ ਸਾਈਡਾਂ 'ਤੇ ਉਹਦੀ ਜਾਣ ਕੇ ਸਿੱਧੀ ਬਿਜਾਈ ਕਰ ਲਈਏ ਜਾਂ ਆਪਾਂ ਪਨੀਰੀ ਪੱਟ ਕੇ ਲਈਏ। ਪਰ ਮੈਂ ਇੱਕ ਗੱਲ ਕਹੀ ਵੀ ਆ ਕਿ ਜਿਹੜੀ ਪਨੀਰੀ ਪੱਟ ਕੇ ਲਾਉਣੀ ਹੈ ਉਹ ਗੈਰ ਕੁਦਰਤੀ ਵਰਤਾਰਾ। ਇਸ ਕਰਕੇ ਆਪਾਂ ਜਿਹੜਾ ਕੁਦਰਤੀ ਸਿਸਟਮ ਆ ਬਨਸਪਤੀ ਨੂੰ ਪਾਉਣ ਦਾ ਸਪੈਸ਼ਲੀ ਝੋਨੇ ਨੂੰ, ਆਪਾਂ ਉਹ ਡਿਵੈਲਪ ਕਰਨਾ, ਉਹ ਡਿਵੈਲਪ ਹੋ ਚੁੱਕਾ ਹੈ। ਆਪਾਂ ਉਹਦਾ ਤਰੀਕਾ ਕੀ ਹੈ ਕਿ ਆਪਾਂ ਆਪਣਾ ਜਿਹੜਾ ਖੇਤ ਆ ਕਣਕ ਵੱਢਣ ਤੋਂ ਬਾਅਦ ਉਹਦੀ ਜਿਹੜੀ ਨਾੜ ਆ ਉਹਨੂੰ ਸਾਂਭਣਾ, ਜੇਕਰ ਚੰਗੀ ਤਰ੍ਹਾਂ ਸੰਭਾਲ ਹੋ ਗਿਆ ਔਰ ਲੇਜ਼ਰ ਲੈਵਲ ਪਹਿਲਾਂ ਹੀ ਖੇਤ ਹੈਗਾ, ਲੇਜ਼ਰ ਲੈਵਲ ਪਹਿਲਾਂ ਹੀ ਆ ਖੇਤ, ਫਿਰ ਆਪਾਂ ਨੂੰ ਕੀ ਆ ਲੇਜ਼ਰ ਲੈਵਲ ਯਾਨੀ ਕਿ ਨਾ ਉਸ ਖੇਤ ਨੂੰ ਵਾਹਣ ਦੀ ਜ਼ਰੂਰਤ ਨਹੀਂ ਹੈ, ਕੋਈ ਵਹਾਈ ਕਰਨ ਦੀ ਜ਼ਰੂਰਤ ਨਹੀਂ। ਆਪਾਂ ਰੌਣੀ ਕਰਨੀ ਆ, ਰੌਣੀ ਕਰਕੇ ਜਦੋਂ ਆਪਾਂ ਝੋਨਾ ਬੀਜਣਾ, ਜਦੋਂ ਰੌਣੀ ਕਰਨੀ ਆ ਜਿਸ ਦਿਨ ਬੱਤ ਆਉਂਦੀ ਆ ਉਸ ਦਿਨ ਟਰੈਕਟਰ ਦੇ ਮਗਰ ਭਾਰਾ ਸੁਹਾਗਾ ਬਣ ਗਿਆ ਨਾ, ਆਪਾਂ ਕੱਦੂ ਕਰਦੇ ਹਾਂ ਉਹਦੇ ਦੋਨੇ ਪਾਸੇ ਭਾਰ ਰੱਖ ਕੇ ਆਪਾਂ ਘੱਟੋ ਘੱਟ ਯਾਨੀ ਕਿ 6 ਵਾਰ ਸੁਹਾਗਾ ਮਾਰਨਾ। ਸੁਹਾਗਾ ਕਿਉਂ ਮਾਰਨਾ, ਤਾਂ ਕਿ ਜਿਹੜੀ ਹਵਾ ਬਾਹਰ ਨਿਕਲ ਜਾਵੇ। 2 ਮੈਥਡ ਆ ਹਵਾ ਬਾਹਰ ਕੱਢਣ ਦੇ, ਇੱਕ ਤਾਂ ਆਪਾਂ ਖੇਤ ਵਿੱਚ ਪਾਣੀ ਭਰ ਦਈਏ ਹਵਾ ਬਾਹਰ ਆ ਜਾਊਗੀ, ਦੂਜਾ ਮੈਥਡ ਕੀ ਆ ਉਹਨੂੰ ਇੰਨਾ ਜ਼ਿਆਦਾ ਪ੍ਰੈਸ ਕਰ ਦਈਏ ਬਾਈ ਕੰਪਰੈਸ਼ਨ ਕਿ ਹਵਾ ਬਾਹਰ ਆ ਜਾਵੇ। ਹੁਣ ਉਹਦੇ ਵਿੱਚ ਨਵੀਂ ਹੈਗੀ ਆ ਜਿਹੜੀ ਜ਼ਰੂਰਤ ਹੈਗੀ ਆ ਬਨਸਪਤੀ ਦੀ, ਯਾਨੀ ਕਿ ਜਿਹੜਾ ਹੈਗਾ ਉਹਦੇ ਵਿੱਚ ਆਪਾਂ ਹਵਾ ਬਾਹਰ ਕੱਢਤੀ, ਹਵਾ ਮੁਕਤ ਕਰਤਾ ਆਪਣੇ ਖੇਤ ਨੂੰ, ਝੋਨੇ ਦੇ ਪੌਦੇ 'ਚ ਵੀ ਮੁੱਢਲੀ ਜ਼ਰੂਰਤ ਪੂਰੀ ਹੋ ਗਈ ਐਨਰੋਬਿਕ ਕੰਡੀਸ਼ਨ। ਆਪਾਂ ਡਰਿੱਲ ਮਸ਼ੀਨ ਲੈਣੀ ਆ ਸੁਹਾਗੇ ਮਾਰਨ ਤੋਂ ਬਾਅਦ, ਡਰਿੱਲ ਮਸ਼ੀਨ ਲੈ ਕੇ ਆਪਾਂ ਝੋਨਾ ਬੀਜਣ ਵਾਲੇ ਡਰਿੱਲ ਦੇ ਨਾਲ 8 ਕਿਲੋ ਝੋਨੇ ਦਾ ਬੀਜ ਜਿਹੜਾ ਡਰਿੱਲ ਕੱਢਣਾ। ਡਰਿੱਲ ਕਰਨ ਤੋਂ ਬਾਅਦ ਆਪਾਂ ਖੇਤ ਦੇ ਵਿੱਚੋਂ
ਜਿਹੜੀ ਢਿੱਲ ਬਾਹਰ ਕੱਢ ਦੇਣੀ ਹੈ ਟਰੈਕਟਰ ਮਗਰ ਉਹੀ ਸਵਾਗਾ ਪਾਉਣਾ ਜਿਹਨਾਂ ਆਪਾਂ ਪਹਿਲਾਂ 6 ਵਾਰ ਸਵਾਗਾ ਮਾਰਿਆ ਭਾਰ ਰੱਖ ਕੇ, ਹੁਣ ਭਾਰ ਲਾਹ ਕੇ 2 ਵਾਰ ਸਵਾਗਾ ਸੇਵਾ। ਤੇ ਜਿਹੜਾ ਪਹਿਲਾ ਪਾਣੀ ਲੱਗਣਾ ਉਹ ਜਾ ਕੇ ਘੱਟੋ ਘੱਟ 21 ਦਿਨਾਂ ਬਾਅਦ, ਯਾਨੀ ਕਿ 40 ਦਿਨ ਤਾਂ ਆਪਾਂ ਕਰ ਲਈਏ ਵੇਖ ਲਈ ਉਹ ਬੈਲਣ ਕੁੱਟਿਆ, ਪਰ ਉਹ ਤੋਂ ਪਹਿਲਾਂ ਨਹੀਂ ਲਾਉਣਾ ਹੈਗਾ। ਜੇਕਰ ਮੀਂਹ ਵਗੈਰਾ ਪੈਂਦਾ ਚਲੋ ਤਾਂ ਯਾਨੀ ਕਿ ਨੈਚੁਰਲ ਫਿਨੋਮੈਨਾ ਹੈਗਾ, ਉਹਦੇ ਵਿੱਚ ਆਪਾਂ ਦਖਲ ਵੀ ਨਹੀਂ ਦੇ ਸਕਦੇ, ਨਾ ਹੀ ਆਪਾਂ ਨੂੰ ਕਿਤੋਂ ਪ੍ਰਾਪਤ ਕਰਨਾ ਚਾਹੀਦਾ ਜਿਹੜਾ ਕੁਦਰਤੀ ਵਰਤਾਰੇ ਦੇ ਉੱਤੇ। ਜਿਹੜਾ ਇਹਦੇ ਵਿੱਚ ਨਦੀਨ ਵਗੈਰਾ ਨਹੀਂ ਉੱਗਣੇ ਹੈਗੇ, ਨਦੀਨ ਕਿਸ ਵਕਤ ਉੱਗਣੇ ਆ, ਜਿਸ ਵੇਲੇ ਆਪਾਂ ਪਾਣੀ ਲਾਉਣਾ ਜਾਂ ਮੀਂਹ ਪੈਣਾ। ਜੇਕਰ ਮੀਂਹ ਪਹਿਲਾਂ ਪੈ ਜਾਂਦਾ, ਜਿਸ ਤਰ੍ਹਾਂ ਆਪਾਂ ਝੋਨਾ ਬੀਜਿਆ 21 ਦਿਨ ਤੋਂ ਪਹਿਲਾਂ ਮੀਂਹ ਪੈਂਦਾ, ਫਿਰ ਆਪਾਂ ਕੀ ਕਰਨਾ, ਜੇਕਰ ਪਾਣੀ ਯਾਨੀ ਕਿ ਖੇਤ ਵਿੱਚ ਖੜਾ ਹੋ ਗਿਆ ਉਹਦੇ ਵਿੱਚ ਉਹੀ ਵੀਡੀਸਾਈਡ ਜਿਹੜੇ ਆਪਾਂ ਕੱਦੂ ਵਾਲੇ ਝੋਨੇ ਵਿੱਚ ਜਿਸ ਢੰਗ ਨਾਲ ਵਰਤਦੇ ਹਾਂ ਉਸ ਢੰਗ ਨਾਲ ਆਪਾਂ ਵਰਤਣਾ। ਜੇਕਰ ਮੀਂਹ 21 ਦਿਨ ਨਹੀਂ ਪੈਂਦਾ ਹੈਗਾ ਤਾਂ 20ਵੇਂ ਦਿਨ ਆਪਾਂ ਪੋਸਟ ਐਮਰਜੈਂਟ ਇੱਕ ਵੀਡੀਸਾਈਡ ਆਉਂਦੇ ਹੈਗੇ ਆ ਜਿਸ ਤਰ੍ਹਾਂ ਨੋਮਨੀ ਕੋਲਡ ਆ, ਉਹਦੀ ਆਪਾਂ ਸਪਰੇਅ ਕਰਕੇ 21ਵੇਂ ਦਿਨ ਆਪਾਂ ਪਾਣੀ ਲਾਉਣਾ ਖੜੇ ਪਾਣੀ ਦੇ ਵਿੱਚ, ਜਿਸ ਤਰ੍ਹਾਂ ਕੱਦੂ ਵਾਲੇ ਝੋਨੇ ਦੇ ਵਿੱਚ ਆਪਾਂ ਵੀਡੀਸਾਈਡ ਯੂਜ ਕਰਦੇ ਹਾਂ ਉਸੇ ਢੰਗ ਨਾਲ ਆਪਾਂ ਬੂਟੇ 'ਚ ਪਾ ਕੇ ਛਿੱਟਾ ਮਾਰ ਦੇਣਾ, ਯਾਨੀ ਕਿ ਬੜਾ ਮੈਥਡ ਸੌਖਾ। ਤੇ ਡਰਾਈਵਿੰਗ ਫੋਰਸ ਕੀ ਹੈ, ਯਾਨੀ ਕਿ ਕਿਸੇ ਨੂੰ ਵੀ ਆਕਰਸ਼ਿਤ ਕਰਨ ਲਈ, ਵੀ ਸੌਖੇ ਤਰੀਕੇ ਨਾਲ ਕਮਾਇਆ ਹੋਇਆ ਜ਼ਿਆਦਾ ਧਨ ਸੌਖੇ ਤਰੀਕੇ ਨਾਲ। ਹੁਣ ਇਹ ਜਿਹੜਾ ਬਹੁਤ ਜ਼ਿਆਦਾ ਸੌਖਾ ਤਰੀਕਾ ਹੈ, ਇਕੋ ਫਰੈਂਡਲੀ ਆ, ਤੇ ਇਹਦੇ ਵਿੱਚ ਆਪਾਂ ਜਿਹੜਾ ਹੈਗਾ ਕੁਦਰਤ ਦਾ ਜਿਹੜੇ ਜਿਹੜੇ ਸਾਡੇ ਖਿੱਤੇ ਦੀ ਜਿਹੜਾ ਇਕੋ ਸਿਸਟਮ ਹੈ, ਜਿਹੜੇ ਮਾਈਕਰੋ ਇਕੋ ਸਿਸਟਮ ਦੀ ਇਸ ਵੇਲੇ ਆਪਾਂ ਗੱਲ ਕਰਦੇ ਹਾਂ, ਤਾਂ ਉਹ ਅਰੋਬਿਕ ਕੰਡੀਸ਼ਨ ਦੀ ਮੰਗ ਕਰਦਾ। ਪਰ ਇਹਦੇ ਵਿੱਚ ਸਾਨੂੰ, ਕਿਉਂਕਿ ਝੋਨਾ ਆਪਾਂ ਗੈਰ ਕੁਦਰਤੀ ਯਾਨੀ ਕਿ ਇਸ ਖਿੱਤੇ ਦੀ ਬਨਸਪਤੀ ਨਹੀਂ, ਗੈਰ ਉਹਦੇ ਵਿੱਚ ਆਪਾਂ ਅਗੇਂਸਟ ਦੀ ਵਿਲ ਆਫ ਨੇਚਰ ਆਪਾਂ ਇਹਨੂੰ ਪੈਦਾ ਕਰਦੇ ਹਾਂ, ਇਸ ਕਰਕੇ ਆਪਾਂ ਨੂੰ ਉਹ ਮਾਹੌਲ ਜ਼ਰੂਰ ਕ੍ਰੀਏਟ ਕਰਨਾ ਪਊਗਾ ਜਿਹੜੀ ਉਹਦੀ ਮੁੱਢਲੀ ਜ਼ਰੂਰਤ ਹੈ। ਅਤੇ ਇਹ ਇੱਕ ਢੰਗ ਤਰੀਕਾ ਜਿਹਦੇ ਨਾਲ ਪਾਣੀ ਦੀ ਬੱਚਤ ਬਹੁਤ ਜ਼ਿਆਦਾ ਹੈ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ 1200%, ਅਤੇ ਬਿਜਲੀ ਦੀ ਬੱਚਤ ਵੀ ਹੋ ਗਈ, ਫਿਰ ਜਿਹੜਾ ਸਾਡਾ ਜਿਹੜੀ ਗਲੋਬਲ ਵਾਰਮਿੰਗ ਦਾ ਚੱਕਰ ਆ, ਮੀਥੇਨ ਐਮਿਸ਼ਨ ਦਾ, ਉਹ ਵੀ ਜਿਹੜੀ ਮਸਲਾ ਹੱਲ ਹੋ ਗਿਆ, ਅਤੇ ਜਿਹੜਾ ਇਕੋ ਸਿਸਟਮ ਹੈ ਕੀੜੇ ਮਕੌੜਿਆਂ ਦਾ ਵੀ ਸਾਡਾ ਬਚਾਅ ਹੋ ਗਿਆ। ਯਾਨੀ ਕਿ ਜਿਹੜਾ ਸਾਰਾ ਕਹਿੰਦਾ ਸਰਬੱਤ ਦੇ ਭਲੇ ਦੇ ਵਿੱਚ ਸਾਰਾ ਇੱਕ ਜਿਹੜੀ ਗੱਲ ਜਾਂਦੀ ਹੈ, ਅਤੇ ਸਰਬੱਤ ਦੇ ਭਲੇ ਵਿੱਚ ਗੱਲ ਉਹੀ ਜਾਊਗੀ ਜਿਹੜੇ ਕੁਦਰਤ ਦੇ ਅਸੂਲਾਂ ਦੇ ਮੁਤਾਬਕ ਆ। ਇਹ ਯਾਨੀ ਕਿ ਸਾਰਾ ਸਿਸਟਮ ਹੈ, ਇਸ ਢੰਗ ਨਾਲ ਵੀ ਆਪਾਂ ਜੇਕਰ ਕਾਸ਼ਤਕਾਰੀ ਕਰਦੇ ਹਾਂ, ਕਿਉਂਕਿ ਜਿਹੜਾ ਝੋਨਾ ਹੈ ਉਹ ਲੋਕਾਂ ਨੇ ਇੰਨੀ ਛੇਤੀ ਛੱਡਣਾ ਨਹੀਂ, ਇਹਨੂੰ ਬਾਹਰ ਕੱਢਣ ਦੀ ਲੋੜ ਹੈ ਪੰਜਾਬ 'ਚ, ਕਿਉਂਕਿ ਸਾਡੇ ਖਿੱਤੇ ਦੀ ਵਿਰਾਸਤ ਨਹੀਂ ਇੱਥੇ। ਉਹਨਾਂ ਜਿਹੜੇ ਇਸ ਪੰਜਾਬ ਇਸ ਖਿੱਤੇ ਦੇ, ਚਾਹੇ ਪੰਜਾਬ ਹੈ ਚਾਹੇ ਹਰਿਆਣਾ ਹੈ, ਜਿਹੜੇ ਜਿਹੜੇ ਇਸ ਨੌਰਥ ਰੀਜਨ ਦੇ ਅਸਲੀ ਧੀਆਂ ਪੁੱਤਰ ਆ, ਜੇ ਆਪਾਂ ਬਨਾਸਪਤੀ ਦੀ ਗੱਲ ਕਰਦੇ ਹਾਂ, ਉਹਨਾਂ ਨੂੰ ਵਾਪਸ ਲਿਆਉਣ ਦੀ ਲੋੜ ਆ, ਕਿਉਂਕਿ ਜਗੂਤ ਸਾਰੀ ਸਮਾਜ ਨੂੰ ਉਹਦੀ ਵੀ ਹੈਗੀ ਆ। ਤੇ ਇਸ ਕਰਕੇ ਆਪਾਂ ਨੇ ਹੌਲੀ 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 ਆਪਾਂ ਇਸ ਪਾਸੇ ਨੂੰ ਤੁਰੀਏ, ਤੇ ਤੁਹਾਡਾ ਸਰਦਾਰ ਮਨਜੀਤ ਸਿੰਘ ਜੀ ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ ਇਹੋ ਜਿਹਾ ਉਪਰਾਲਾ ਵਿੱਢਿਆ ਜਿਹੜਾ ਕਿ ਪੰਜਾਬ ਦੇ ਭਲੇ ਦੇ ਵਿੱਚ ਆਊਗਾ, ਸਰਬੱਤ ਦਾ ਭਲਾ ਹੋਊਗਾ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।